ਲੁਧਿਆਣਾ ਦੇ ਟਿੱਬਾ ਰੋਡ ਸਥਿਤ ਮਾਇਆਪੁਰੀ ਇਲਾਕੇ ਦੇ ਇੱਕ ਘਰ ਨੂੰ ਅੱਗ ਲੱਗ ਗਈ। ਅੱਗ ਜਿਸ ਮਕਾਨ ਨੂੰ ਲੱਗੀ ਉਸ ਵਿੱਚ ਘਰਾਂ ਅਤੇ ਫੈਕਟਰੀਆਂ ਵਿੱਚੋਂ ਨਿਕਲਣ ਵਾਲਾ ਵੇਸਟ ਸਮਾਨ ਪਿਆ ਸੀ। ਅੱਗ ਲੱਗਣ ਦੇ ਕਾਰਨਾਂ ਦਾ ਹਾਲੇ ਪਤਾ ਨਹੀਂ ਲੱਗ ਸਕਿਆ, ਪਰ ਅੱਗ ਲੱਗਣ ਕਾਰਨ ਮਕਾਨ ਢਹਿ ਢੇਰੀ ਹੋ ਗਿਆ। ਜਾਣਕਾਰੀ ਅਨੁਸਾਰ ਮਕਾਨ ਨੂੰ ਕਬਾੜ ਦਾ ਗੋਦਾਮ ਬਣਾਇਆ ਗਿਆ ਸੀ। ਅੱਗ ਇੰਨੀ ਭਿਆਨਕ ਸੀ ਕਿ ਫਾਇਰ ਸਰਵਿਸ ਦੀਆਂ 4 ਗੱਡੀਆਂ ਨੇ ਬੜੀ ਮੁਸ਼ਕਲ ਨਾਲ ਅੱਗ ਤੇ ਕਾਬੂ ਪਾਇਆ। ਹੋਰ ਵੀ ਹੈ ਬੱਚੇ, ਛੋਟਾ ਇੱਥੇ ਵੀ ਹੈ, ਜਾਂ ਬੱਚੇ ਤੋਂ ਹੋਰ ਵੀ ਹੈ। ਘਬਰਾਵਾ ਨਾ ਭਾਈ, ਘਬਰਾਵਾ ਨਾ। ਘਰ ਪਰ ਕੌਣ? ਹਾਂਜੀ, ਘਰ ਪਰ ਕੌਣ ਥਾ? ਸਵਾਗਤ ਘਰ ਪਰ ਹੀ ਹੈ ਘਰ ਪਰ, ਔਰ ਇੱਕ ਛੋਟੀ ਸੀ ਔਰ। ਮੇਰਾ ਨਾਮ ਮੁਹੰਮਦ ਕਾਮਿਲ ਹੈ, ਮੇਰਾ ਨਾਮ ਮਾਇਆਪੁਰੀ ਹੈ। ਕੈਸੀ ਆਗ ਲੱਗੀ? ਹੈਲੋ, ਹਾਂ ਕਹੀ, ਮਾਲੂਮ ਨਹੀਂ ਪਰ ਆਗ ਲੱਗੀ ਕਿਸੇ ਹੈ। ਕਿਆ ਚੀਜ਼ ਥੀ ਯਹਾਂ ਪਰ ਜਿਸ ਸੇ ਆਗ ਲੱਗੀ? ਖੋ ਥੀ ਜੀ, ਲੜਕੀ ਕੀ ਸ਼ਾਦੀ ਹੋਣੇ ਵਾਲੀ ਜਿਸ ਕੀ ਦੋ ਲੜਕੀ ਸਮਾਨ ਥਾ, ਪੈਸੇ ਵੀ ਰੱਖੇ ਥੇ। 10-12 ਲੱਖ ਨੁਕਸਾਨ ਹੈ ਜੀ। ਤੋ ਕਿਆ ਜੈਸੇ ਦੋ ਬਿਲਡਿੰਗ ਹੈ, ਕੈਸੇ ਗਰੀ ਹੈ ਜੋ ਬਿਲਡਿੰਗ ਥੀ? ਦੋ ਮੰਜ਼ਿਲੀ ਥੀ? ਕਿਤਨੀ? ਦੋ ਮੰਜ਼ਿਲੀ ਬਿਲਡਿੰਗ ਥੀ ਜੀ। ਅੱਛਾ, ਤੋ ਘਰ ਪਰ ਥਾ ਕੋਈ? ਨਹੀਂ, ਘਰ ਪਰ ਉਹ ਪਿੰਡ ਗਏ ਹੈ, ਗਾਓ ਗਏ, ਬੱਚੇ 3-4 ਬੱਚੇ, ਬੜੀ ਮੁਸ਼ਕਿਲ ਨਿਕਾਲੇ ਮੁਹੱਲੇ ਵਾਲਿਆਂ ਨੇ। ਅੱਛਾ, ਤੋ ਜੇ ਆਗ ਕਿਆ ਚੀਜ਼, ਕਿਸ ਚੀਜ਼ ਕੋ ਆਗ ਪਕੜੀ ਹੈ? ਆਗ ਜੇ ਖੋਤੀ, ਜੋ ਖੋਜੀ ਵੇਸਟ ਕੰਮ ਹੁੰਦਾ ਹੈ, ਵੇਸਟ ਜੇ ਘਰ ਪਰ ਹੀ ਰੱਖੀ ਹੋਈ ਹੈ? ਹਾਂਜੀ, ਘਰ ਪਰ। ਲੁਧਿਆਣਾ ਤੋਂ ਗੁਰਮੀਤ ਨਿੱਜਰ ਦੀ ਰਿਪੋਰਟ, ਕੈਮਰਾਮੈਨ ਵਿਕਾਸ ਦੇ ਨਾਲ, ਫੋਕਸ .ਪੰਜਾਬੀ, ਯੂਅਰ ਸਿਟੀ, ਯੂਅਰ ਨਿਊਜ਼।